करो, बंद करो, बंद करो, साधु धर्मसोत मुर्दाबाद, मुर्दाबाद, मुर्दाबाद। बाबूजी प्रदर्शन किया, इत्थे लाश भी रखी हुई है, की मामला की है? कांग्रेसियों ने रंजिश की वजह नाल इहदे घर ते 14 तरीक नूं हमला करता और हमला करके इन्हां दे सारे परिवार नूं इन्हां दे घर अंदर वड़ के सारियां नूं ही कुट्टिया। और बलबीर सिंह जी जिहड़े अज देख रहे हैं, इन्हां दी डैथ हो गई है, ये बजुर्ग ने, इन्हां दा मंजे ते पई ती, मंजा इन्हां दा पुट्ठा करके उस ते भी डांगा मारियां। इहदे तशद्दद परिवार ते होया, इन्हां नूं कुट्टिया, 10-12 मुंडे इन्हां दे घरे बड़े और इन्हां दे खिलाफ़ ही परचा दर्ज करता। ये शरेआम मैं समझदा मंत्री दी इत्थे गुंडागर्दी है, साधु सिंह दी। अपने घर बैठा ही सीगा, तो असीं कुंडे लाए हुए सी, साढ़े दरवाजे तोड़े पे नहीं, वो हुण भी आके तुसीं देख सकदे हो। तो मेरे फादर साहब का मंजा पलटाया गया, मेरी माता दे सट्टां मारियां गईआं, तो मेरे भी सट्टां मारियां गईआं। ਕਿਵੇਂ ਦਾ ਮਾਮਲਾ ਇਹ, ਕਿਵੇਂ ਦਾ ਮਸਲਾ? ਤੁਸੀਂ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ ਆਮ ਆਦਮੀ ਪਾਰਟੀ ਇਕੱਠੇ ਹੋਏ ਹੋਏ ਹੋ। ਪਹਿਲਾਂ ਤਾਂ ਕਾਂਗਰਸ ਨੇ ਗੁੰਡਾਗਰਦੀ ਕੀਤੀ ਔਰ ਇਹ ਜਿਹੜਾ ਵਾਰਡ ਆ 9 ਨੰਬਰ ਨਾਭਾ ਨਗਰ ਕੌਂਸਲ ਦੇ ਵਿੱਚ, ਉੱਥੋਂ ਜਿਹੜਾ ਮੌਜੂਦਾ ਪ੍ਰਧਾਨ ਹੈ ਰਜਨੀਸ਼ ਕੁਮਾਰ ਮਿੱਤਲ, ਉਹਦੀ ਧਰਮਪਤਨੀ ਐਮ ਸੀ ਹੈ ਜੀ। ਇਲੈਕਸ਼ਨ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਅਕਾਲੀ ਦਲ ਦੇ ਵਰਕਰਾਂ ਨੂੰ ਲਗਾਤਾਰ ਧਮਕਾਇਆ ਜਾ ਰਿਹਾ ਸੀ ਕਿ ਤੁਸੀਂ ਸਾਡੇ ਖਿਲਾਫ਼ ਇਲੈਕਸ਼ਨ ਲੜਨ ਦੀ ਹਿੰਮਤ ਕਿਵੇਂ ਕਰ ਲਈ। ਕਾਂਗਰਸ ਦੇ ਗੁੰਡਿਆਂ ਨੇ ਆ ਕੇ ਘਰ ਹਮਲਾ ਕੀਤਾ, ਸਾਡੇ ਬਜ਼ੁਰਗ ਬਲਵੀਰ ਸਿੰਘ ਨੂੰ ਗੰਭੀਰ ਜ਼ਖਮੀ ਕਰਤਾ, ਗੁਪਤ ਅੰਗਾਂ 'ਤੇ ਉਹਨਾਂ ਦੇ ਹਮਲੇ ਕੀਤੇ। ਕਿ ਇਹ ਲੋਕਤੰਤਰ ਹਿੰਦੁਸਤਾਨ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਲੱਖ ਲਾਹਣਤ ਇਹੋ ਜਿਹੇ ਸਿਸਟਮ 'ਤੇ, ਲੱਖ ਲਾਹਣਤ ਇਹੋ ਜਿਹੇ ਮੰਤਰੀਆਂ 'ਤੇ, ਇਹੋ ਜਿਹੇ ਜਿਹੜੇ ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਕਿ ਉਹ ਸ਼ਰੇਆਮ ਧਮਕਾ ਰਹੇ ਨੇ, ਸ਼ਰੇਆਮ ਕਤਲ ਕਰਨ ਲੱਗ ਗਏ ਆ। ਅੱਜ ਬੋੜਾ ਗੇਟ ਨਾਭਾ ਦੇ ਵਿੱਚ ਇੱਕ ਬਜ਼ੁਰਗ ਦੀ ਡੈੱਡ ਬੋਡੀ ਲੈ ਕੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਇਹ ਆਜ਼ਾਦ ਹਿੰਦੁਸਤਾਨ ਦੀ ਤਸਵੀਰ ਹੈ। ਤੁਸੀਂ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ, ਮੈਂ ਅਮਨਦੀਪ ਸਿੰਘ ਮਾਝਾ, ਅਸੀਂ ਰਿਆਸਤੀ ਸ਼ਹਿਰ ਨਾਭਾ 'ਚ ਮੌਜੂਦ ਹਾਂ। ਨਾਭਾ 'ਚ ਅੱਜ ਸਵੇਰ ਤੋਂ ਧਰਨਾ ਪ੍ਰਦਰਸ਼ਨ ਚੱਲ ਰਿਹਾ। ਧਰਨਾ ਪ੍ਰਦਰਸ਼ਨ ਕਿਉਂ ਚੱਲ ਰਿਹਾ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਐੱਮ ਸੀ ਦੀ ਚੋਣ ਲੜ ਚੁੱਕੇ ਬਲਵੀਰ ਸਿੰਘ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਜਿਵੇਂ ਮੌਤ ਹੋਈ ਆ, ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਆਗੂਆਂ ਵੱਲੋਂ ਵੀ ਗੱਲਬਾਤ ਕੀਤੀ ਗਈ ਕਿ ਇਹਨਾਂ ਦੇ ਪਰਿਵਾਰ 'ਤੇ ਗਲਤ ਧਰਾਵਾਂ ਲੱਗੀਆਂ ਹੋਈਆਂ ਨੇ, ਜੋ ਰਾਜਨੀਤਿਕ ਸ਼ਹਿ 'ਤੇ ਪੂਰੇ ਗਲਤ ਪਰਚੇ ਦਰਜ ਕੀਤੇ ਗਏ। ਇਸ ਤੋਂ ਤੁਹਾਨੂੰ ਤਸਵੀਰਾਂ ਬੋੜਾ ਗੇਟ ਦੀਆਂ ਦਿਖਾ ਰਿਹਾ। ਬੋੜਾ ਗੇਟ ਵਿਖੇ ਸਵੇਰ ਤੋਂ ਧਰਨਾ ਲੱਗਿਆ ਹੋਇਆ, ਤਸਵੀਰਾਂ ਦੇਖੋ ਕਿ ਲੰਮੀਆਂ ਲੰਮੀਆਂ ਲਾਈਨਾਂ ਟਰੱਕਾਂ ਦੀਆਂ, ਜੋ ਵੀ ਟ੍ਰੈਫਿਕ ਆ ਉਹਨੂੰ ਡਾਇਵਰਟ ਪੁਲਿਸ ਵੱਲੋਂ ਕੀਤਾ ਗਿਆ, ਪਰ ਫਿਰ ਵੀ ਮੇਨ ਰੋਡ ਆ ਇਹ ਮਲੇਰਕੋਟਲਾ ਨਾਭਾ ਪਟਿਆਲਾ ਨੂੰ ਮਿਲਾਉਂਦਾ, ਸੋ ਨਾਭੇ ਵਿੱਚ ਦੀ ਹੋ ਕੇ ਭਵਾਨੀਗੜ੍ਹ ਨੂੰ ਵੀ ਇਹ ਜਾਂਦਾ, ਪੂਰਾ ਜਾਮ ਲੱਗਿਆ ਪਿਆ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਆਗੂ ਮੌਜੂਦ ਨੇ, ਸ਼੍ਰੋਮਣੀ ਅਕਾਲੀ ਦਲ ਦੇ ਬਾਬੂ ਕਬੀਰ ਦਾਸ ਜੀ ਮੌਜੂਦ ਨੇ, ਪੁੱਛਾਂਗੇ, ਕਰਾਂਗੇ ਗੱਲਬਾਤ। ਬਾਬੂ ਜੀ ਪ੍ਰਦਰਸ਼ਨ ਕੀਤਾ, ਇੱਥੇ ਲਾਸ਼ ਵੀ ਰੱਖੀ ਹੋਈ ਆ, ਕੀ ਮਾਮਲਾ ਕੀ ਆ? ਇਹ ਸਾਡੇ ਰਾਜਕੁਮਾਰ ਜੀ ਨੋਕਵਾਲ ਜੀ ਨੇ ਇਲੈਕਸ਼ਨ ਲੜੀ ਸੀ ਇਹਨਾਂ ਨੇ 9 ਨੰਬਰ ਵਾਰਡ 'ਚੋਂ, ਔਰ ਜਿਹੜੇ ਕਾਂਗਰਸੀਆਂ ਨੇ ਰੰਜਿਸ਼ ਦੀ ਵਜ੍ਹਾ ਨਾਲ ਇਹਦੇ ਘਰ 'ਤੇ 14 ਤਰੀਕ ਨੂੰ ਹਮਲਾ ਕਰਤਾ ਔਰ ਹਮਲਾ ਕਰਕੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਇਹਨਾਂ ਦੇ ਘਰ ਅੰਦਰ ਵੜ ਕੇ ਸਾਰਿਆਂ ਨੂੰ ਹੀ ਕੁੱਟਿਆ। ਔਰ ਬਲਵੀਰ ਸਿੰਘ ਜੀ ਜਿਹੜੇ ਅੱਜ ਦੇਖ ਰਹੇ ਹਾਂ, ਇਹਨਾਂ ਦੀ ਡੈੱਥ ਹੋ ਗਈ ਹੈ, ਇਹ ਬਜ਼ੁਰਗ ਨੇ, ਇਹਨਾਂ ਦਾ ਮੰਜੇ 'ਤੇ ਪਈ ਤੀ, ਮੰਜਾ ਇਹਨਾਂ ਦਾ ਪੁੱਠਾ ਕਰਕੇ ਉਸ 'ਤੇ ਵੀ ਡਾਂਗਾ ਮਾਰੀਆਂ। ਔਰ ਮੈਂ ਸਮਝਦਾ ਇੰਨੀ ਘਟੀਆ ਹਰਕਤ ਕੋਈ ਹੋ ਨਹੀਂ ਸਕਦੀ। ਰੰਜਿਸ਼ ਇਲੈਕਸ਼ਨਾਂ 'ਚ ਹੁੰਦੀ ਹੈ, ਖਤਮ ਹੋ ਜਾਂਦੀ ਹੈ, ਜਿਹੜਾ ਜਿੱਤ ਗਿਆ ਠੀਕ ਹੈ, ਪਰ ਇਹ ਸਾਡਾ ਮੁੰਡਾ ਬਹੁਤ ਤਗੜਾ ਜੁਝਾਰੂ ਹੈ, ਇਹ ਨਾ ਉਹਨਾਂ ਦੇ ਪੈਸਿਆਂ ਦੇ ਚੱਕਰ 'ਚ ਆਇਆ, ਨਾ ਕਿਸੇ ਹੋਰ ਲਾਲਚ ਆਇਆ, ਇਹਨੇ ਤਗੜੇ ਹੋ ਕੇ ਚੋਣ ਲੜੀ, ਇਹਨੇ ਆਪਣੇ ਵਿਡਰਾ ਨਹੀਂ ਕਿੱਥੇ ਫਾਰਮ, ਇਸ ਦੀ ਰੰਜਿਸ਼ ਨਾਲ ਇਹਦੇ ਤਸ਼ੱਦਦ ਪਰਿਵਾਰ 'ਤੇ ਹੋਇਆ, ਇਹਨਾਂ ਨੂੰ ਕੁੱਟਿਆ, 10-12 ਮੁੰਡੇ ਇਹਨਾਂ ਦੇ ਘਰ ਵੜੇ ਔਰ ਇਹਨਾਂ ਦੇ ਖਿਲਾਫ਼ ਹੀ ਪਰਚਾ ਦਰਜ ਕਰਤਾ। ਇਹ ਸ਼ਰੇਆਮ ਮੈਂ ਸਮਝਦਾ ਮੰਤਰੀ ਦੀ ਇੱਥੇ ਗੁੰਡਾਗਰਦੀ ਹੈ, ਸਾਧੂ ਸਿੰਘ ਦੀ, ਜਿਹੜੇ ਤਹਿਤ ਨਾਲੇ ਕੁੱਟਤਾ ਨਾਲੇ ਇਹਨਾਂ ਦੇ ਖਿਲਾਫ਼ ਪਰਚਾ ਕਰਤਾ। ਇਹ ਇੱਕ ਪਾਸਾ ਬਹੁਤ ਗਲਤ ਹੈ ਔਰ ਸੱਟਾਂ ਜਿਹੜੀਆਂ ਲੱਗੀਆਂ ਬਲਬੀਰ ਸਿੰਘ ਦੇ, ਉਸ ਕਾਰਨ ਇਹਨਾਂ ਦੀ ਡੈੱਥ ਹੋਈ। ਠੀਕ ਹੈ, ਯਾਨੀ ਕਿ ਜੋ ਹਮਲਾ ਹੋਇਆ, ਹਮਲੇ ਕਾਰਨ ਹੀ ਹੋਇਆ ਸਾਰਾ, ਜਿਵੇਂ ਡੈੱਥ ਹੋਈ ਹੈ, ਇਹਨਾਂ ਦੀ ਡੈੱਥ ਹੋਈ ਹੈ। ਹੌਸਪੀਟਲ ਦੇ ਵਿੱਚ ਵੀ ਇਹ ਭਰਤੀ ਸੀਗੇ, ਪ੍ਰੋਪਰ ਇਹਨਾਂ ਦਾ ਇਲਾਜ ਨਹੀਂ ਹੋਇਆ, ਇਹਦੀ ਕੋਈ ਕੇਅਰ ਨਹੀਂ ਹੋਈ,
ਇਹਨਾਂ ਨੇ ਵਨ ਸਾਈਡਡ ਪਰਚਾ ਕਰਕੇ ਇਹਨਾਂ ਨੂੰ ਘਰੇ ਬਿਠਾਤਾ, ਛੁੱਟੀ ਹੌਸਪੀਟਲ ਤੋਂ ਦਵਾਤੀ। ਮੈਂ ਸਮਝਦਾ ਹੌਸਪੀਟਲ ਦੇ ਅਗੇਂਸਟ ਵੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਇਹਦਾ ਮੈਡੀਕਲ ਹੋਵੇ, ਕਿਸ ਕਾਰਨ ਮੌਤ ਹੋਈ ਹੈ ਉਹ ਪਤਾ ਲੱਗ ਜੂ। ਔਰ ਜਿਹੜਾ ਝੂਠਾ ਪਰਚਾ ਇਹਨਾਂ ਦੇ ਖਿਲਾਫ਼ ਦਰਜ ਹੋਇਆ ਹੋਣਾ ਚਾਹੀਦਾ ਸੀ, ਉਹਨਾਂ ਦੇ ਖਿਲਾਫ਼ ਪਰਚਾ ਦਰਜ ਹੋਣਾ ਚਾਹੀਦਾ, ਇਹਨਾਂ ਦਾ ਪਰਚਾ ਕੈਂਸਲ ਹੋਣਾ ਚਾਹੀਦਾ। ਔਰ ਬਲਵੀਰ ਸਿੰਘ ਜੀ ਜਿਹੜੇ ਮਰੇ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਜਿਹੜੀਆਂ ਧਾਰਾਵਾਂ ਲੱਗਦੀਆਂ ਇਹਨਾਂ ਦੇ ਖਿਲਾਫ਼ ਜਿਹੜਾ 302 ਬਣਦੀ ਹੈ ਮੁਕੱਦਮਾ ਦਰਜ ਕਰ। ਵੈਸੇ ਬਾਬੂ ਜੀ 3 ਤੋਂ 4 ਘੰਟੇ ਹੋ ਗਏ ਤੁਹਾਨੂੰ ਬੈਠਿਆਂ ਨੂੰ ਇੱਥੇ, ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਇੱਥੇ ਗੱਲਬਾਤ ਕਰਨ ਲਈ ਪਹੁੰਚੇ ਨੇ ਜਾਂ ਨਹੀਂ? ਸਰਕਾਰ ਨਾਂ ਦੀ ਮੈਂ ਸਮਝਦਾ ਪੰਜਾਬ 'ਚ ਕੋਈ ਗੱਲ ਨਹੀਂ ਰਹੀ। ਜਿੰਨਾ ਲੋਕਾਂ ਨੂੰ ਤੰਗ ਪਰੇਸ਼ਾਨ ਇਹ ਕਰ ਰਹੇ ਹੈ ਘਰੇ ਬੈਠਿਆਂ ਦੇ ਹੀ। ਆਹ ਮੇਰਾ ਇੱਕ ਇੱਥੇ ਨਾਲ ਦਾ ਪਿੰਡ ਹੈ ਆਪਣਾ ਗਲਵੱਟੀ ਦੇ, ਉੱਥੇ ਬੰਦਾ ਮੌਜੂਦ ਨਹੀਂ, ਉਹਦੇ ਖਿਲਾਫ਼ ਆ ਕੇ ਪਰਚਾ ਦਰਜ ਕਰਤਾ। ਉਹ ਵੀ ਧਰਨੇ 'ਚ ਹੁਣੇ ਡਾਕਟਰ ਸਾਡਾ ਮੌਜੂਦ ਸੀਗਾ, ਹੁਣੇ ਗਿਆ। ਅਤੇ ਕਹਿਣ ਦਾ ਭਾਵ ਇਹ ਹੈ ਇਹਨਾਂ ਨੇ ਤਸ਼ੱਦਦ ਕਰਨ ਦੀ ਸਰਕਾਰ ਨੇ ਜਿਹੜੀਆਂ ਹੱਦਾਂ ਪਾਰ ਕਰਤੀਆਂ ਨੇ। ਥਾਂ ਥਾਂ ਪੰਜਾਬ 'ਚ ਦੇਖੋ ਇਹਨਾਂ ਦੇ ਖਿਲਾਫ਼ ਅੱਜ ਧਰਨੇ ਲੱਗ ਰਹੇ ਨੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਹਰ ਇੱਕ ਥਾਂ 'ਤੇ ਜਿਹੜਾ ਗੱਲ ਇਹਨਾਂ ਦੀ ਮੰਨ ਲਵੇ ਠੀਕ ਹੈ, ਨਹੀਂ ਧੱਕਾ ਕਰਕੇ ਪਰਚਾ ਦਰਜ ਕਰਕੇ ਉਹਦੇ ਕਾਰਵਾਈ ਕਰਕੇ ਉਹਦੇ ਖਿਲਾਫ਼ ਉਹਨੂੰ ਅੰਦਰ। ਸੋ ਮੈਂ ਸਮਝਦਾ ਹੁਣ 6 ਮਹੀਨੇ ਰਹਿ ਗਏ ਆ, ਲੋਕਾਂ ਨੇ ਇਹਨਾਂ ਦਾ ਮਤਲਬ ਜ਼ਬਰਦਸਤ ਵਿਰੋਧ। ਅੱਜ ਸੜਕਾਂ 'ਤੇ ਤੁਸੀਂ ਸਾਰੇ ਪੰਜਾਬ 'ਚ ਮੀਡੀਆ ਵਾਲੇ ਤੁਸੀਂ ਦੁਕਾਨੇ ਹੋ, ਇਹ ਮਹਿਮਾਨ ਨੇ, ਪਰ ਇਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਇਹਨਾਂ ਲੋਕਾਂ ਨੇ ਤਸੱਦਦ ਤੁਹਾਡਾ ਸਹਾਰਨਾ ਨਹੀਂ। ਠੀਕ ਹੈ ਜੀ। ਸੋ ਇਸ ਕਰਕੇ ਅਸੀਂ ਇਹ ਜਿਹੜਾ ਅੱਜ ਵਾਕਿਆ ਹੋਇਆ ਇਹਦੀ ਨਿੰਦਾ ਕਰ ਰਹੇ ਹਾਂ, ਔਰ ਸਰਕਾਰ ਦੇ ਕੰਨ ਖੋਲ੍ਹ ਰਹੇ ਹਾਂ, ਔਰ ਅਸੀਂ ਪਰਚਾ ਦਰਜ ਕਰਾਉਣ ਲਈ ਇਹਨਾਂ ਨੂੰ ਆਖ ਰਹੇ ਹਾਂ ਵੀ ਜੋ ਬਣਦਾ 302 ਦਾ ਪਰਚਾ ਇਹਨਾਂ ਦੇ ਖਿਲਾਫ਼ ਦਰਜ ਕੀਤਾ। ਠੀਕ ਹੈ। ਬਲਵੀਰ ਜੀ ਦੇ ਬੇਟਾ ਜੀ ਨੇ? ਇਹ ਸਾਡੇ ਰਾਜ ਕੁਮਾਰ ਜੀ ਨੇ। ਅੱਛਾ, ਹਾਂਜੀ ਬਾਈ ਜੀ, ਕਿਵੇਂ ਹੋਇਆ ਅਸਲ ਵਿੱਚ, ਕਿਵੇਂ ਹੋਇਆ ਹਮਲਾ, ਕਿਵੇਂ ਹੋਇਆ, ਕਦੋਂ ਹੋਇਆ ਅਤੇ ਕਿੱਥੇ ਕਿੱਥੇ ਸੱਟਾਂ ਮਾਰੀਆਂ ਗਈਆਂ ਸਰ? ਇਹ 14 ਤਰੀਕ ਨੂੰ ਜਦੋਂ ਸ਼ਾਮ ਨੂੰ ਮੈਂ ਆਪਣਾ ਕੰਮ ਕਾਰ ਖਤਮ ਕਰਕੇ ਆਪਣੇ 7:30-8 ਵਜੇ ਘਰ ਗਿਆ, ਅਤੇ ਉਸ ਤੋਂ ਬਾਅਦ ਇਹ ਸਾਡੇ 'ਤੇ ਹਮਲਾ ਹੋਇਆ। ਮੈਨੂੰ ਆਪਣੇ ਘਰ ਬੈਠਾ ਹੀ ਸੀਗਾ ਅਤੇ ਅਸੀਂ ਕੁੰਡੇ ਲਾਏ ਹੋਏ ਸੀ, ਸਾਡੇ ਦਰਵਾਜ਼ੇ ਤੋੜੇ ਪਏ ਨੇ, ਉਹ ਹੁਣ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ। ਅਤੇ ਮੇਰੇ ਫਾਦਰ ਸਾਹਿਬ ਦਾ ਮੰਜਾ ਪਲਟਾਇਆ ਗਿਆ, ਮੇਰੀ ਮਾਤਾ ਦੇ ਸੱਟਾਂ ਮਾਰੀਆਂ ਗਈਆਂ ਅਤੇ ਮੇਰੇ ਵੀ ਸੱਟਾਂ ਮਾਰੀਆਂ ਗਈਆਂ। ਅਸੀਂ ਹਸਪਤਾਲ 'ਚ ਵੀ ਦਾਖਲ ਹੋਏ ਸੀਗੇ ਅਤੇ 100 ਨੰਬਰ 'ਤੇ ਵੀ ਕਾਲ ਕਰੀ ਸੀ ਪਹਿਲੇ ਨੰਬਰ 'ਤੇ, ਪਰ ਸਾਡੀ ਕੋਈ ਕਾਰਵਾਈ ਨਹੀਂ ਹੋਈ ਅਤੇ ਉਲਟਾ ਸਾਡੇ 'ਤੇ ਹੀ ਪਰਚਾ ਦਰਜ ਕੀਤਾ ਗਿਆ। ਠੀਕ ਹੈ। ਪਰਚੇ ਦਰਜ ਕੀਤੇ ਗਏ, ਉਸ ਤੋਂ ਬਾਅਦ ਡੈਥ ਹੋਈ, ਜਦੋਂ ਡੈਥ ਹੋਣ ਤੋਂ ਬਾਅਦ ਹੁਣ ਪਰਚੇ ਤੁਹਾਡੇ 'ਤੇ ਦਰਜ ਹੋਏ ਵੇ ਨੇ, ਤੁਸੀਂ ਕੰਪਲੇਂਟ ਤਾਂ ਪਹਿਲਾਂ ਵੀ ਕੀਤੀ ਹੋਣੀ ਕੋਈ ਨਾ ਕੋਈ? ਅਸੀਂ SSP ਸਾਹਿਬ ਦੇ ਪਾਈ ਸੀ ਦਰਖਾਸਤ, ਉਸ ਤੋਂ ਬਾਅਦ ਹੁਣ ਸਾਡੀ ਮੰਗਲਵਾਰ ਨੂੰ ਫਿਰ ਕੱਲ੍ਹ ਦੀ ਡੇਟ 'ਚ ਫਿਰ ਉਹ ਰੱਖੀ ਹੋਈ ਸੀਗੀ। ਠੀਕ ਹੈ। ਪਰ ਸਾਨੂੰ ਰੋਜ਼ ਇਹੀ ਗੱਲ ਕਹੀ ਜਾਂਦੀ ਸੀਗੀ ਵੀ ਤੁਹਾਡਾ ਕੱਲ੍ਹ ਨੂੰ ਕਰ ਦਾਂਗੇ ਤੁਹਾਡੇ 'ਤੇ, ਅਸੀਂ ਕੱਲ੍ਹ ਨੂੰ ਤੁਹਾਡਾ ਕੈਂਸਲ ਕਰਾ ਕੇ ਉਹਨਾਂ 'ਤੇ ਪਰਚਾ ਦੇਵਾਂਗੇ, ਪਰ ਅੱਜ 14 ਤਰੀਕ ਤੋਂ ਦੇਖ ਲਓ, ਅੱਜ 31 ਤਰੀਕ ਹੋ ਗਈ, ਕੋਈ ਉਹ ਨਹੀਂ ਹੋ ਰਹੀ। ਕਦੋਂ ਤੱਕ ਇੱਥੇ ਧਰਨਾ ਪ੍ਰਦਰਸ਼ਨ ਚੱਲਦਾ? ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਜਦ ਤੱਕ ਮਸਲਾ ਹੱਲ ਨਹੀਂ ਹੁੰਦਾ ਜੀ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਜਿੱਥੇ ਬਲਵੀਰ ਸਿੰਘ ਜੋ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਉਹਨਾਂ ਦੀ ਡੈੱਡ ਬੋਡੀ ਇੱਥੇ ਪਈ ਆ, ਸੜਕ ਦੇ ਵਿਚਾਲੇ ਡੈੱਡ ਬੋਡੀ ਰੱਖ ਕੇ ਧਰਨਾ ਪ੍ਰਦਰਸ਼ਨ ਚੱਲ ਰਿਹਾ ਕਿ ਇਨਸਾਫ ਦਿੱਤਾ ਜਾਵੇ। ਇੱਥੇ ਸ਼੍ਰੋਮਣੀ ਅਕਾਲੀ ਦਲ ਇਕੱਲੀ ਹੀ ਨਹੀਂ, ਆਮ ਆਦਮੀ ਪਾਰਟੀ ਦੇ ਆਗੂ ਵੀ ਮੌਜੂਦ ਨੇ ਜੋ ਪ੍ਰਦਰਸ਼ਨ ਕਰ ਰਹੇ ਨੇ ਕਿ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਆ, ਧੱਕੇਸ਼ਾਹੀ ਨਾਲ ਪਰਚੇ ਦਰਜ ਕੀਤੇ ਗਏ ਨੇ ਅਤੇ ਡੈੱਡ ਬੋਡੀ ਰੱਖ ਕੇ ਪ੍ਰਦਰਸ਼ਨ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਆਗੂ। ਦੇਮਾਨ ਮੌਜੂਦ ਨੇ, ਮਾਨ ਸਾਹਿਬ ਕਿਵੇਂ ਦਾ ਮਾਮਲਾ ਇਹ, ਕਿਵੇਂ ਦਾ ਮਸਲਾ? ਤੁਸੀਂ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ ਆਮ ਆਦਮੀ ਪਾਰਟੀ ਇਕੱਠੇ ਹੋਏ ਹੋ, ਕਿਵੇਂ ਲੱਗਦਾ ਤੁਹਾਨੂੰ, ਕੀ ਮਾਮਲਾ ਇਹ ਸਾਰਾ? ਦੇਖੋ, ਨਗਰ ਕੌਂਸਲ ਦੀ ਇਲੈਕਸ਼ਨ ਦੇ ਵਿੱਚ ਪਹਿਲਾਂ ਤਾਂ ਕਾਂਗਰਸ ਨੇ ਗੁੰਡਾਗਰਦੀ ਕੀਤੀ, ਔਰ ਇਹ ਜਿਹੜਾ ਵਾਰਡ ਆ 9 ਨੰਬਰ ਨਾਭਾ ਨਗਰ ਕੌਂਸਲ ਦੇ ਵਿੱਚ, ਉੱਥੋਂ ਜਿਹੜਾ ਮੌਜੂਦਾ ਪ੍ਰਧਾਨ ਹੈ ਰਜਨੀਸ਼ ਕੁਮਾਰ ਮਿੱਤਲ, ਉਹਦੀ ਧਰਮ ਪਤਨੀ MC ਹੈ ਜੀ। ਇਲੈਕਸ਼ਨ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਅਕਾਲੀ ਦਲ ਦੇ ਵਰਕਰਾਂ ਨੂੰ ਲਗਾਤਾਰ ਧਮਕਾਇਆ ਜਾ ਰਿਹਾ ਸੀ ਕਿ ਤੁਸੀਂ ਸਾਡੇ ਖਿਲਾਫ਼ ਇਲੈਕਸ਼ਨ ਲੜਨ ਦੀ ਹਿੰਮਤ ਕਿਵੇਂ ਕਰ ਲਈ, ਕਿਉਂਕਿ ਆਮ ਆਦਮੀ ਪਾਰਟੀ ਵੀ ਉੱਥੋਂ ਅੱਛੀ ਵੋਟ ਲੈ ਕੇ ਗਈ ਹੈ ਜੀ, 2nd ਨੰਬਰ 'ਤੇ ਸੀ। ਔਰ ਉਸ ਤੋਂ ਬਾਅਦ ਕੀ ਕੀਤਾ ਜੀ, ਪਿਛਲੇ ਮਹੀਨੇ 14 ਤਰੀਕ ਨੂੰ ਕਾਂਗਰਸ ਦੇ ਗੁੰਡਿਆਂ ਨੇ ਆ ਕੇ ਘਰ ਹਮਲਾ ਕੀਤਾ, ਸਾਡੇ ਬਜ਼ੁਰਗ ਬਲਵੀਰ ਸਿੰਘ ਨੂੰ ਗੰਭੀਰ ਜ਼ਖਮੀ ਕਰਤਾ, ਗੁਪਤ ਅੰਗਾਂ 'ਤੇ ਉਹਨਾਂ ਦੇ ਹਮਲੇ ਕੀਤੇ, ਔਰ ਉਸ ਤੋਂ ਬਾਅਦ ਸਿਵਲ ਹਸਪਤਾਲ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਹਸਪਤਾਲ ਦੇ ਵਿੱਚ ਕੋਈ ਪੈਰਵੀ ਨਹੀਂ ਹੋਈ। ਫਿਰ ਪਟਿਆਲੇ ਚਲੇ ਗਏ, ਉੱਥੇ ਵੀ ਪ੍ਰਸ਼ਾਸਨ ਦਾ ਪ੍ਰੈਸ਼ਰ ਸੀਗਾ, ਪ੍ਰੋਪਰ ਇਲਾਜ ਨਹੀਂ ਮਿਲਿਆ। ਔਰ ਇਹ ਜਿਹੜਾ ਹਮਲਾ ਹੋਇਆ ਉਹਦੀ ਤਾਪਨਾ ਚੱਲਦੇ ਹੋਏ ਸਾਡੇ ਬਜ਼ੁਰਗ ਜਿਹੜੇ ਸੀ ਕੱਲ੍ਹ ਉਹ ਪੂਰੇ ਹੋ ਗਏ। ਠੀਕ ਹੈ। ਔਰ ਹੁਣ ਗੱਲ ਇਹ ਹੈ
ਕਿ ਇਹ ਲੋਕਤੰਤਰ ਹਿੰਦੁਸਤਾਨ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਲੱਖ ਲਾਹਣਤ ਇਹੋ ਜਿਹੇ ਸਿਸਟਮ 'ਤੇ, ਲੱਖ ਲਾਹਣਤ ਇਹੋ ਜਿਹੇ ਮੰਤਰੀਆਂ 'ਤੇ, ਇਹੋ ਜਿਹੜੇ ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਕਿ ਉਹ ਸ਼ਰੇਆਮ ਧਮਕਾ ਰਹੇ ਨੇ, ਸ਼ਰੇਆਮ ਕਤਲ ਕਰਨ ਲੱਗ ਗਏ ਆ। ਅੱਜ ਬੋੜਾ ਗੇਟ ਨਾਭਾ ਦੇ ਵਿੱਚ ਇੱਕ ਬਜ਼ੁਰਗ ਦੀ ਡੈੱਡ ਬੋਡੀ ਲੈ ਕੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਇਹ ਆਜ਼ਾਦ ਹਿੰਦੁਸਤਾਨ ਦੀ ਤਸਵੀਰ ਹੈ। ਤੁਸੀਂ ਦੇਖੋ ਕਿ ਹਾਲਾਤ ਕਿੰਨੇ ਗੰਭੀਰ ਨੇ। ਔਰ ਉਲਟਾ ਜਿਨ੍ਹਾਂ 'ਤੇ ਹਮਲਾ ਕੀਤਾ ਉਹਨਾਂ ਦੇ 7 ਬੰਦਿਆਂ ਦੇ ਪਰਚੇ ਕਰਵਾ ਤੇ, ਜਿਨ੍ਹਾਂ ਨੇ ਹਮਲਾ ਕੀਤਾ ਉਹ ਅੱਜ ਵੀ ਖੁੱਲ੍ਹੀ ਆਬੋ ਹਵਾ ਦੇ ਵਿੱਚ ਘੁੰਮ ਰਹੇ ਨੇ, ਕੋਈ ਸੁਣਵਾਈ ਨਹੀਂ। ਪ੍ਰਸ਼ਾਸਨ ਅਤੇ ਸਰਕਾਰ ਦਾ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਕਿ ਪੁਲਿਸ ਕੁਛ ਵੀ ਨਹੀਂ ਕਰ ਪਾ ਰਹੀ। ਇੱਥੋਂ ਦਾ ਮੰਤਰੀ ਹੈ ਸਾਧੂ ਧਰਮਸੋਤ, ਇੰਨਾ ਹੰਕਾਰਿਆ, ਇੰਨਾ ਕੁ ਓਵਰ ਕੌਨਫੀਡੈਂਟ ਹੈ, ਉਹ ਕਿਸੇ ਨੂੰ ਸਮਝਦਾ ਹੀ ਕੱਖ ਨਹੀਂ ਜੀ। ਅੱਜ ਇਹ ਜਿਹੜਾ ਕਤਲ ਹੋਇਆ ਨਾ ਜੀ, ਇਹ ਕਤਲ, ਅਸੀਂ ਇਹ ਨਹੀਂ ਕਿ ਅਕਾਲੀ ਦਲ, ਆਮ ਆਦਮੀ ਪਾਰਟੀ ਅਸੀਂ ਇਕੱਠੇ ਧਰਨ 'ਤੇ ਬੈਠੇ ਹਾਂ, ਇਹ ਇਨਸਾਨੀਅਤ ਦਾ ਕਤਲ ਹੋਇਆ, ਇਹ ਇਨਸਾਨੀਅਤ ਦਾ ਕਤਲ ਹੋਇਆ, ਇਹ ਬਜ਼ੁਰਗ ਦਾ ਕਤਲ ਨਹੀਂ ਹੋਇਆ, ਇਹ ਸਾਡਾ, ਐਂ ਸਮਝ ਲਓ ਸਾਡੇ ਪਰਿਵਾਰ ਦੇ ਕਿਸੇ ਜੀ 'ਤੇ ਹਮਲਾ। ਸੁਰਜੀਤ ਪਾਤਰ ਨੇ ਕਿਹਾ ਕਿ ਇਹ ਨਾ ਸੋਚ ਕਿ ਜੇ ਤੇਰੇ ਕਲੇਜੇ ਲੱਗੀ ਹਾਲੇ ਛੁਰੀ ਨਹੀਂ, ਇਹ ਨਾ ਸੋਚ ਕਿ ਤੇਰੇ ਕਲੇਜੇ ਲੱਗੀ ਹਾਲੇ ਛੁਰੀ ਨਹੀਂ, ਇਹ ਨਾ ਸੋਚ ਕਿ ਸ਼ਹਿਰ ਦੀ ਹਾਲਤ ਹਾਲੇ ਬੁਰੀ ਨਹੀਂ, ਕੱਲ੍ਹ ਨੂੰ ਤੁਹਾਡੇ ਘਰਾਂ ਤੱਕ ਵੀ ਸੇਕ ਆਊਗਾ, ਤੁਹਾਡੇ ਘਰਾਂ ਤੱਕ ਵੀ ਸੇਕ ਆਊਗਾ। ਇਸ ਕਰਕੇ ਅਸੀਂ ਇਕੱਠੇ ਹੋ ਕੇ ਇੱਥੇ ਧਰਨਾ ਦੇ ਰਹੇ ਹਾਂ। ਸਾਡੀ ਮੰਗ ਹੈ ਕਿ ਜਿਹੜੇ ਦੋਸ਼ੀ ਨੇ ਉਹਨਾਂ 'ਤੇ 302 ਦਾ ਪਰਚਾ ਕਰਕੇ ਉਹਨਾਂ 'ਤੇ ਤੁਰੰਤ ਕਾਰਵਾਈ ਕੀਤੀ ਜਾਵੇ, ਔਰ ਜਿਹੜੇ ਪਰਿਵਾਰ ਜਿਨ੍ਹਾਂ ਦਾ ਜੀ ਚਲੇ ਗਿਆ ਉਹਨਾਂ 'ਤੇ ਜਿਹੜੇ ਪਰਚੇ ਕੀਤੇ ਹੋਏ ਨੇ ਉਹ ਤੁਰੰਤ ਰੱਦ ਕੀਤੇ ਜਾਣ, ਇਹ ਸਾਡੀ ਮੰਗ ਹੈ। ਔਰ ਪ੍ਰਸ਼ਾਸਨ ਇਹ 'ਤੇ ਜਲਦ ਤੋਂ ਜਲਦ ਕਾਰਵਾਈ ਕਰੇ। ਮੈਂ ਡੀ ਸੀ ਪਟਿਆਲਾ, SSP ਪਟਿਆਲਾ, ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਬੇਨਤੀ ਕਰਦਾ ਕਿ ਜੀ ਇਹ ਲੋਕਤੰਤਰ ਦੇ ਵਿੱਚ ਤੁਸੀਂ ਕੀ ਕਰ ਰਹੇ ਹੋ? ਜਦੋਂ ਜਿਹੜੀ ਬਾੜੀ ਖੇਤ ਨੂੰ ਖਾਣ ਲੱਗ ਜਾਵੇ ਫਿਰ ਲੋਕ ਕਿੱਥੇ ਰਹਿਣਗੇ ਜੀ? ਇਸ ਕਰਕੇ ਇਹ ਇਨਸਾਨੀਅਤ ਦਾ ਕਤਲ ਕੀਤਾ ਗਿਆ, ਇਹਦੇ ਜ਼ਿੰਮੇਵਾਰ ਕਾਂਗਰਸ ਦੇ ਗੁੰਡੇ ਨੇ, ਉਹਨਾਂ ਨੂੰ ਜਦ ਤੱਕ ਸਜ਼ਾ ਨਹੀਂ ਮਿਲਦੀ ਆਮ ਆਦਮੀ ਪਾਰਟੀ ਇੱਥੇ ਡਟ ਕੇ ਖੜ੍ਹੀ ਹੈ। ਜਦੋਂ ਤੱਕ ਕਾਰਵਾਈ ਨਹੀਂ ਹੁੰਦੀ ਅਸੀਂ ਮੈਦਾਨ ਨਹੀਂ ਛੱਡਾਂਗੇ, ਔਰ ਅਖੀਰ ਤੱਕ ਇਹਨਾਂ ਦਾ ਸਾਥ ਦੇਵਾਂਗੇ। ਵੈਸੇ ਗੱਲਬਾਤ ਕਰਨ ਲਈ ਕੋਈ ਪਹੁੰਚਿਆ ਇੱਥੇ? ਕੋਈ ਹੈ ਹੀ ਨਹੀਂ ਜੀ ਬੰਦਾ। ਮਈ ਦਾ ਮਹੀਨਾ, 31 ਮਈ ਦਾ ਦਿਨ ਹੈ, ਅੱਜ ਤਪਦੀ ਦੁਪਹਿਰ ਦੇ ਵਿੱਚ ਇੱਥੇ ਪ੍ਰਸ਼ਾਸਨ ਦੇ ਬੰਦੇ ਜੀ ਆਰਾਮ ਨਾਲ AC ਲਾ ਕੇ ਬੈਠੇ ਨੇ। ਕਿੱਥੇ ਕਿੱਥੇ ਗਿਆ ਕਾਨੂੰਨ? ਕਿੱਥੇ ਗਈਆਂ ਸਰਕਾਰਾਂ? ਜੇ ਸਿਖਰ ਦੁਪਹਿਰ ਦੇ ਵਿੱਚ ਇੱਕ ਡੈੱਡ ਬੋਡੀ ਲੈ ਕੇ ਅਸੀਂ ਬੈਠੇ ਹਾਂ ਅਤੇ ਕੋਈ ਸੁਣਵਾਈ ਹੈ ਨਹੀਂ, ਤਾਂ ਫਿਰ ਅਸੀਂ ਕੀ ਭਾਲਦੇ ਇਹਨਾਂ ਤੋਂ ਜੀ? ਸਾਡਾ ਕੀ ਕਰਨਗੇ, ਕੀ ਕਰਨਗੇ? ਇਹ ਲੀਡਰ ਨਹੀਂ, ਇਹ ਮੰਤਰੀ ਨਹੀਂ, ਇਹ ਗੁੰਡੇ ਨੇ। ਇਹਨਾਂ ਦਾ ਗੈਂਗ ਹੈ ਇੱਕ, ਜਿਹੜਾ ਲਗਾਤਾਰ ਲੋਕਾਂ 'ਤੇ, ਪਿੰਡਾਂ ਦੇ ਵਿੱਚ ਵੀ ਲਗਾਤਾਰ ਲੋਕਾਂ 'ਤੇ ਪਰਚੇ ਕਰਵਾ ਰਿਹਾ, ਲਗਾਤਾਰ ਸ਼ਹਿਰ ਦੇ ਵਿੱਚ ਪਰਚੇ ਕਰਵਾ ਰਿਹਾ, ਲਗਾਤਾਰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਔਰ ਜਿਹੜਾ ਇਹਨਾਂ ਸਾਹਮਣੇ ਬੋਲਦਾ ਜੀ ਉਹਨੂੰ ਗਲਤ ਤਰੀਕੇ ਦੇ ਨਾਲ, ਉਹਨੂੰ ਇੰਡਾਇਰੈਕਟ ਵੇ ਦੇ ਵਿੱਚ ਉਹਨੂੰ ਧਮਕੀਆਂ ਦਿੰਦੇ ਨੇ ਜੀ। ਇਹ ਹਾਲਾਤ ਬਣ ਗਏ ਨੇ ਨਾਭਾ ਸ਼ਹਿਰ ਦੇ। ਇਸ ਕਰਕੇ ਇਹਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਕਿ ਇੱਥੋਂ ਦਾ ਆਕਾ ਜਿਹੜਾ ਆਪਣੇ ਆਪ ਨੂੰ ਰੱਬ ਬਣਿਆ ਬੈਠਾ ਸਾਧੂ ਧਰਮਸੋਤ, ਉਹਦੇ ਖਿਲਾਫ਼ ਵੀ ਆਵਾਜ਼ ਬੁਲੰਦ ਕਰਨ ਦੀ ਲੋੜ ਹੈ ਸਾਨੂੰ। ਇੱਥੋਂ ਦਾ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਆ ਰਜਨੀਸ਼ ਕੁਮਾਰ ਮਿੱਤਲ, ਸ਼ੈਂਟੀ ਕਹਿੰਦੇ ਉਹਨੂੰ ਜੀ, ਉਹਦੀ ਸ਼ਹਿ 'ਤੇ ਇਹ ਸਾਰਾ ਕੰਮ ਹੋ ਰਿਹਾ। ਔਰ ਇਹ ਨਹੀਂ ਕਿ ਅਕਾਲੀ ਦਲ ਦਾ ਵਰਕਰ ਸੀ, ਆਮ ਪਾਰਟੀ ਦਾ ਵਰਕਰ ਸੀ, ਇਹ ਵਰਕਰ ਨਹੀਂ ਕਿ ਇਨਸਾਨ ਸੀ। ਇਨਸਾਨ ਦਾ ਸ਼ਰੇਆਮ ਕਤਲ ਹੋ ਜਾਣਾ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਆ ਸਿਸਟਮ 'ਤੇ, ਉਹਦਾ ਸਾਨੂੰ ਜਵਾਬ ਚਾਹੀਦਾ ਔਰ ਉੱਤੇ ਕਾਰਵਾਈ ਚਾਹੀਦੀ ਹੈ। ਸੋ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਥੇ ਡੈੱਡ ਬੋਡੀ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ, ਕੋਈ ਵੀ ਕਾਨੂੰਨੀ ਕਾਰਵਾਈ ਸਹੀ ਤਰੀਕੇ ਨਾਲ ਨਹੀਂ ਹੋ ਰਹੀ, ਜਿਸ ਦੇ ਰੋਸ ਵਜੋਂ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਇਹ ਕਹਿਣਾ ਆਗੂਆਂ ਦਾ, ਅਤੇ ਕਹਿ ਰਹੇ ਨੇ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ ਅਸੀਂ ਇਹ ਪ੍ਰਦਰਸ਼ਨ, ਇਹ ਜਾਮ ਨਾਭਾ ਬੋੜਾ ਗੇਟ ਦਾ ਜਾਮ ਜਾਰੀ ਰੱਖਾਂਗੇ ਅਤੇ ਡੈੱਡ ਬੋਡੀ ਦਾ ਸੰਸਕਾਰ ਉਸ ਤੋਂ ਬਾਅਦ ਹੋਵੇਗਾ ਜਦੋਂ ਸਾਨੂੰ ਇਨਸਾਫ ਮਿਲੇਗਾ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਤੱਕ ਨਹੀਂ ਪਹੁੰਚਿਆ। ਇਹਨਾਂ ਨੇ ਕਿਹਾ ਕਿ ਹੁਣ ਤੱਕ ਕੋਈ ਵੀ ਗੱਲਬਾਤ ਕਰਨ ਵਾਸਤੇ ਨਹੀਂ ਆਇਆ, ਪਰ ਅਸੀਂ ਤਪਦੀ ਧੁੱਪ 'ਚ ਇੱਥੇ ਬੈਠਿਆਂ ਅਤੇ ਬੈਠੇ ਰਹਾਂਗੇ। ਜਤਿੰਦਰ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, ਪੰਜਾਬੀ ਲੋਕ ਚੈਨਲ।